ਕੀ ਨਾਮ ਆ ਆਪਣਾ? ਕੁਲਵੰਤ ਕੌਰ। ਕਿੱਥੋਂ ਬਿਲੋਂਗ ਕਰਦੇ ਹੋ ਤੁਸੀਂ? ਅਸੀਂ ਪੀੜੀ ਮੰਗਾ। ਕੀ ਪ੍ਰੋਬਲਮ ਸੀ ਤੁਹਾਨੂੰ? ਮੈਨੂੰ ਗੋਡੇ ਦੁਖਦੇ ਸੀ ਕਿੰਨੇ ਟਾਈਮ ਤੋਂ ਦੁਖ ਰਹੇ ਸੀਗੇ? 2 ਸਾਲ। 2 ਸਾਲ ਤੋਂ। ਤੇ ਚੱਲਣ 'ਚ ਪ੍ਰੋਬਲਮ ਵੀ ਕਾਫੀ ਸੀ ਤੁਹਾਡੇ? ਜਦੋਂ ਚੱਲਦੇ ਸੀਗੇ ਉਦੋਂ ਕਾਫੀ ਪ੍ਰੋਬਲਮ ਹੁੰਦੀ ਸੀਗੀ? ਅੱਛਾ, ਤੇ ਸੌਂਦੇ ਵਕਤ ਦਰਦ ਵੀ ਹੁੰਦਾ ਸੀਗਾ? ਸੌਂਦੇ ਬਾਅਦ ਵੀ ਦਰਦ ਹੁੰਦਾ। ਠੀਕ ਹੈ ਜੀ। ਤੇ ਤੁਸੀਂ ਹੁਣ ਸਾਡੇ ਤੋਂ ਟ੍ਰੀਟਮੈਂਟ ਲਿਆ, ਲਗਭਗ 8 ਸੀਟਿੰਗਾਂ ਕੰਪਲੀਟ ਕਰ ਚੁੱਕੇ ਹੋ, ਤਾਂ ਤੁਹਾਨੂੰ ਕਿੰਨਾ ਫਰਕ ਪੈ ਚੁੱਕਿਆ ਹੁਣ? ਬਹੁਤ ਫਰਕ ਪੈ ਗਿਆ, ਜਮੇ ਪੈ ਗਿਆ ਮੈਨੂੰ। ਲਗਭਗ ਦੁਖਦਾ ਹੀ ਨਹੀਂਗਾ। ਅੱਛਾ, ਕੋਈ ਕੁਛ ਨਹੀਂ ਦੁਖਦਾ ਗਾ? ਕੁਛ ਨਹੀਂ ਦੁਖਦਾ। ਠੀਕ ਹੈ। ਤੁਹਾਡੇ ਬੈਕ ਦੀ ਪ੍ਰੋਬਲਮ ਵੀ ਸੀਗੀ? ਹਾਂ, ਕਮਰ 'ਚ ਦਰਦ ਹੁੰਦਾ ਸੀਗਾ? ਹਾਂ ਤੇ ਕਮਰ 'ਚ ਦਰਦ ਵੀ ਬਿਲਕੁਲ ਠੀਕ ਹੈ ਹੁਣ? ਹਾਂ, ਠੀਕ ਹੈ। ਅੱਛਾ ਅੱਛਾ, ਚਲੋ ਜੀ, ਧੰਨਵਾਦ।